ਪੱਥਰਾਂ ਵਿੱਚ ਵੀ ਖਾਣ ਨੂੰ ਦਿੰਦਾ ਫਿਕਰ ਕਾਦੀ ਰੁਜ਼ਗਾਰਾਂ ਦੀ ਉਦਮ ਕਰਨਾ ਰੱਖ ਜਾਰੀ ਰੁੱਤ ਦੂਰ ਨਹੀਂ ਬਹਾਰਾਂ ਦੀ ਉਦਮ ਕਰਨਾ ਰੱਖ ਜਾਰੀ ਰੁੱਤ ਦੂਰ ਨਹੀਂ ਬਹਾਰਾਂ ਦੀ ਕਿਆਸ ਨਹੀਂ ਲੱਗਣਾ ਤੇਥੋਂ ਯਾਰਾ ਜੱਟਾ ਆਉਂਦਾ ਤੇਰਾ ਏ। ਬਸੰਤ ਕੌਰ ਪੰਜਾਬੀ ਸਾਹਿਤ ਦਾ ਇੱਕ ਅਨਮੋਲ ਗਹਿਣਾ ਹੈ। ਮੈਮ ਦੇ ਨਾਵਲ ਪਰਿਵਾਰਕ ਕਦਰਾਂ ਕੀਮਤਾਂ ਦੀਆਂ ਗੱਲਾਂ ਕਰਦੇ ਨੇ ਤੇ ਹਜ਼ਾਰਾਂ ਲੋਕਾਂ ਦੇ ਦਿਲਾਂ ਵਿੱਚ ਵਸਦੇ ਨੇ। ਇਹ ਸਿਲਸਿਲਾ ਬੜਾ ਲੰਬਾ ਚੱਲਿਆ ਆ ਰਿਹਾ ਹੈ।